ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਪ੍ਰਦੀਪ, ਤੁਸੀਂ ਦੇਖ ਰਹੇ ਹੋ ਪ੍ਰਦੀਪ ਵਲੌਗਸ, ਤੇ ਅੱਜ ਹੀ ਜਾ ਰਹੇ ਹਾਂ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਸਰਹੰਦ। ਤੇ ਉਸ ਤੋਂ ਪਹਿਲਾਂ ਸਭ ਤੋਂ ਮੇਨ ਕੰਮ ਹੈਗਾ, ਇੱਥੇ ਤਾਂ ਲੇਟ ਨੇ, ਪੱਗਾਂ ਪੱਗਾਂ ਬੰਨ ਰਹੇ ਨੇ। ਹਾਂ ਛੇਤੀ ਕਰ, ਤੈਨੂੰ ਬੁਲਾਇਆ ਕਰ ਵਾਸਤੇ, ਇਹਨੂੰ ਖੋਲ ਜਾਣਾ ਬੂਟ ਬਾ ਠੋਕਿਆ ਖੁੱਲਾ। ਅੱਛਾ ਸਲੋ ਜੀ ਸਲਾਂਸਰ ਆਪਾਂ ਚੇਂਜ ਕਰਤਾ, ਪਤਲੇ ਮੁੰਮੜਾ ਦੀ ਆਵਾਜ਼ ਤਿੱਖੀ ਆ ਤਾਂ ਪਸੰਦ ਆ, ਚੁੱਪ ਨੂੰ ਗੱਲ ਪਤਾ ਦੀ ਬੇਕਾਰ ਸਲਾਂਸਰ ਮੈਨੂੰ ਨਹੀਂ ਪਸੰਦ ਆ, ਅੱਧਾ ਨੂੰ ਵਧੀਆ ਲੱਗਦਾ ਹੋਊ, ਪਰ ਇਹਦੀ ਆਵਾਜ਼ ਨਾ ਹੌਲੀ ਚਲਾਉਣ ਵਾਲੀ ਆ, ਖਿੱਚੇ ਤਾਂ ਹੀ ਘੰਟ ਚੱਲਦਾ ਕੀ ਤੁਰ ਪਏ ਸੀ। ਤੇ ਸਾਡੇ ਪਿੰਡ ਵੀ ਲੰਗਰ ਲੱਗਿਆ ਹੋਇਆ, ਹੁਣ ਅਸੀਂ ਜਾਂਦੇ ਹਾਂ ਤੇ ਜਾ ਕੇ ਨਿਸ਼ਾਨ ਸਾਹਿਬ ਲਵਾਉਣਾ ਮੋਟਰਸਾਈਕਲ ਤੇ, ਉੱਥੇ ਰੁਕਾਂਗੇ, ਉੱਥੇ ਫਿਰ ਮਿਲਾਂਗੇ। ਹੁਣ ਚਲੋ ਜੀ, ਬਾਕੀ ਜੀ ਅਸੀਂ ਉਰੇ ਪਹੁੰਚੇ ਹਾਂ ਇਸੜੂ, ਤੇ ਇੱਥੇ ਅਸੀਂ ਨਿਸ਼ਾਨ ਸਾਹਿਬ ਲਗਾਉਣਾ, ਤੇ ਛੋਟੇ ਪਲੰਬਰ ਹੁਣੀ ਪਹੁੰਚ ਗਏ ਨੇ। ਕਿੱਥੇ ਨੇ ਉਹ? ਆਹ ਫਿਰਦੇ ਨੇ। ਕੀ ਹਾਲ ਚਾਲ, ਠੀਕ ਠਾਕ? ਕੀ ਕਹਿੰਦੀ ਆ ਠੰਡ? ਅਸੀਂ ਤਾਂ ਹੈ ਵੀ ਲੱਗਦੀ ਵੀ ਨਹੀਂ, ਨੱਕ ਲਾਲ ਕੀਤਾ ਹੋਇਆ, ਮੰਜੇ ਦੀ ਪਿਆ ਰਿਹਾ, ਮੈਨੂੰ ਪਤਾ ਬਿਮਾਰ ਸੀਗਾ। ਤੇ ਮੈਂ ਬਲੂ ਕਲਰ ਦਾ ਲਗਾਉਣ ਦੀ ਕੋਸ਼ਿਸ਼ ਕੀਤੀ, ਮੈਂ ਟੈਟ ਬੰਨਦੀ ਪੂਰੀਆਂ ਗੱਠਾਂ, ਫੁੱਲ ਟੈਟ ਵੀ 100 ਤੋਂ ਥੱਲੇ ਤਾਂ ਜਾਣਾ ਹੈ ਜੀ, ਕਿ ਹੌਲੀ ਚੱਲੀ ਅੱਜ ਸਾਈਡ ਤੇ ਲਾਓ ਯਾਰ, ਲੈਗ ਗਾਰਡ ਤੇ ਏਡਾ ਠੋਕੋ ਆਏ। ਹਾਂ ਪਰ ਮੋੜਨ ਲੱਗੇ, ਪਰ ਤੁਹਾਨੂੰ ਪਤਾ ਹੀ ਆ ਨਾ, ਤੁਹਾਨੂੰ ਮੁੜ ਤਾਂ ਜਾਊ ਪਰ ਮੈਂ ਕਹਿੰਦਾ ਉਹਦੇ ਨਾਲੇ ਸਾਈਡ ਤੇ ਵਧੀਆ ਉਰੇ ਠੀਕ ਆ। ਦੋ ਚਾਰ ਜਣੇ ਨੇ ਹੋਰ ਪਾਉਣ ਦੀ, ਇਹਨੇ ਤੇ ਮਿਲਕੇ ਨੇ ਵੀ ਸੇਮ ਪਾਇਆ ਨਾ, ਮੈਂ ਨੀ ਪਾਇਆ, ਮੈਂ ਡਿਫਰੈਂਟ, ਮੈਂ ਤਾਂ ਨਿਸ਼ਾਨ ਸਾਹਿਬ ਵੀ ਨੀਲੇ ਲਵਾਇਆ ਉਹਦਾ, ਪਰ ਫਰਕ ਆ ਪੈਂਚਰ ਹੋ ਗਿਆ, ਸੋ ਤਾਂ ਕਰਕੇ ਅਸੀਂ ਖੜਿਆ, ਉਹ ਪੈਂਚਰ ਲਵਾ ਕੇ ਹੁਣ ਤੁਰੇ ਤਾਂ ਹੋਏ ਨੇ, ਅੱਧਾ ਘੰਟਾ ਉਹਨਾਂ ਨੂੰ ਪੈਂਚਰ ਲਵਾਉਣ ਨੂੰ, ਤੇ ਪੈਂਚਰ ਲਵਾ ਕੇ ਆਉਂਦੇ ਨੇ ਫਿਰ ਅਸੀਂ ਆਪਣੀ ਜਰਨੀ ਕੰਟੀਨਿਊ ਕਰਾਂਗੇ। ਫਿਲਹਾਲ ਲਈ ਤਾਂ ਅਸੀਂ ਰੇਸ ਤੇ 4-5 ਮੋਟਰਸਾਈਕਲ ਤੇ ਅਸੀਂ ਲਵਾ ਲਿਆ, ਤੇ ਬਾਕੀ 2 ਮੋਟਰਸਾਈਕਲ ਤੇ ਨਹੀਂ ਲਵਾਇਆ ਕਿਉਂਕਿ ਉਹਨਾਂ ਨੇ ਗਾਹਾਂ ਜਾਣਾ ਕਿ ਚੰਡੀਗੜ੍ਹ, ਸੋ ਤਾਂ ਕਰਕੇ ਜਿੰਨਾ ਜਿੰਨਾ ਵਾਪਸ ਹੋਣਾ ਉਹਨਾਂ ਨੇ ਲਵਾ ਲਿਆ, ਫਿਰ ਵੇਟਿੰਗ ਲਿਸਟ 'ਚ ਖੜੇ ਨੇ ਆ ਗਏ ਸ਼ੁਕਰ ਆ ਜੇ ਪਹੁੰਚੇ। ਹਾਂ ਮਾੜਾ ਬਚਾ ਕੇ ਚਲਾਈ ਇਹਨੂੰ ਹੁਣ ਹੌਲੀ, ਲੱਗ ਗਿਆ ਪੈਂਚਰ, ਚਲੋ ਵੀ ਚੱਲੀਏ। ਤੇਲ ਪਵਾ ਕੇ ਮਿਲਦੇ ਹੁਣ ਤੁਹਾਨੂੰ ਰੋਡ ਤੇ ਮੇਨ ਤੇ ਬੜੇ ਸਾਰੇ ਸਕਿੰਟ ਚੱਲੇ ਕੀ ਹੋ ਗਿਆ, ਬੜ ਨੂੰ ਭੁੱਖ ਲੱਗੇ, ਮੈਂ ਤੇਲ ਪਲਾਉਣਿਆ ਥੋੜ੍ਹਾ ਜਿਹਾ ਫਿਰ ਚੱਲੂਗਾ ਇਹ, ਪੂਰਾ ਖਾਲੀ ਹੈ ਹੁਣ, ਖਾਲੀ ਤਾਂ ਨਹੀਂ ਹੈਗਾ, ਇਹ ਤਾਂ ਹੈਗਾ ਜੀ, ਅੱਛਾ ਰੱਜ ਗਿਆ, ਦੇਖੋ ਗਿਆ ਫੁੱਲ, ਫੁੱਲ ਹੋ ਗਿਆ ਸੱਚੀ ਹੁਣ। ਚਲੋ ਜੀ ਹੁਣ ਚੱਲਦੇ ਆਪਾਂ ਆਪਣੀ ਯਾਤਰਾ ਫਿਰ ਤੋਂ ਸਟਾਰਟ ਕਰਦੇ ਹਾਂ ਕੰਟੀਨਿਊ, ਇੱਕ ਵੱਡੀ ਬੱਦਰੀ ਲੰਗਰ ਤੇ ਰੋਕੇ ਹੋਣਗੇ, ਆਪਾਂ ਵੀ ਉੱਥੇ ਚੱਲਦੇ ਹਾਂ, ਤੇ ਚਾਹ ਚੂ ਪੀਏ ਕਿਉਂਕਿ ਕੁਛ ਨੀ ਖਾ ਕੇ ਘਰੋਂ, ਤਾਂ ਉੱਥੇ ਤਾਂ ਲੰਗਰ ਹੀ ਛਕ, ਚਾਹ ਪੀਤੀ ਹੋਈ, ਚਾਹ ਵੀ ਨਹੀਂ ਪੀਤੀ ਤੂੰ, ਚਾਹ ਪੀਤੀ ਸਵੇਰੀ ਬਸ, ਮਗਰ ਨਾ ਕੇ ਚੱਲ ਫਿਰ ਬੱਚੇ ਦੇ ਕਰਾਂ। ਬਾਕੀ ਅਸੀਂ ਲੰਗਰ 'ਚ ਰੁਕੇ ਹਾਂ, ਚਾਹ ਨਾਲ ਪਕੌੜੇ, ਚਲੋ ਜੀ ਹੁਣ ਲੰਗਰ ਛੱਕ ਕੇ ਫਿਰ ਮਿਲਾਂਗੇ। ਹੁਣ ਬਾਕੀ ਟ੍ਰੇਨ ਕਰਕੇ ਸਾਨੂੰ ਰੁਕਣਾ ਪੈ ਗਿਆ, ਸੋ ਕੌਣ ਫਾਟਕ ਖੁੱਲ੍ਹ ਗਏ, ਹੁਣ ਦੋਹੇ ਪਾਸਿਓਂ ਟੱਕਰਾਂ ਹੋਣਗੀਆਂ, ਅਤੇ ਉੱਧਰੋਂ ਅਤੇ ਇੱਧਰੋਂ,
ਆ ਭਾਈ ਉਹ ਕਰੋ ਉੱਤਰ ਗਈ ਚੱਲ ਬੇਬੇ ਬਾਕੀ ਅਸੀਂ ਪਹੁੰਚ ਤਾਂ ਗਏ ਆਪਾਂ ਪਾਰਕਿੰਗ ਚ ਆ ਗਏ ਸਿਰਫ ਭਾਈ ਸਿਰਫ ਚਾਰ ਕੇ ਜਾਣੇ ਆ ਬਾਕੀ ਸਾਡਾ ਪਤਾ ਨਹੀਂ ਟੋਲਾ ਕਿੱਥੇ ਫਿਰਦਾ ਉਹ ਅੱਧੇ ਕੁਝ ਹੋਰ ਆ ਹੁੰਦੇ ਨੇ ਅੱਧੇ ਕੋਈ ਹੋਰ ਆ ਕੁਛ ਨਹੀਂ ਸਮਝ ਆ ਰਹੀ ਬਾਕੀ ਸਿਰਫ ਖੜੇ ਆ ਪਾਰਕਿੰਗ ਦੇ ਵਿੱਚ ਇੱਕ ਦਿਨ ਨੂੰ ਡੀਕਦੇ ਫਿਰ ਚੱਲਦੇ ਆ ਟੱਕਰ ਹੁਣ ਤਾਂ ਵੀ ਪਾਰਕਿੰਗ ਜਿੱਥੇ ਹੈਗੇ ਮੈਂ ਖੜਾ ਦੋ ਹਾਂ ਲਓ ਜੀ ਇੱਕ ਬੰਦਾ ਹੋਰ ਆ ਗਿਆ ਸੁੱਖੀ ਪੜਾਕਾ ਦੇਖੋ ਜੀ ਕਿੰਨੀ ਜ਼ਿਆਦਾ ਇਕੱਠ ਆ ਰਹੇ ਬਹੁਤ ਜ਼ਿਆਦਾ ਸੰਗਤ ਆਈ ਹੋਈ ਆ ਤੇ ਨਹੀਂ ਖੋਣ ਵਾਲਾ ਹੀ ਕੰਮ ਆ ਰਿਹਾ ਪਿੱਛੇ ਹੋ ਕੇ ਜੱਗ ਨੂੰ ਭਾਈ ਟੇਨ ਲਾ ਤੋ ਉਹ ਪੀਣੀਆਂ ਕਾਫੀ ਕਾਫੀ ਤੇ ਬਾਕੀ ਅਸੀਂ ਅੰਦਰ ਤਾਂ ਆ ਚੁੱਕੇ ਆ ਦੇਖੋ ਸ਼ੀਸ਼ੇ ਕਿੰਨੇ ਘੱਟ ਆਈ ਜਾਂਦੀ ਉਹ ਦੇਖ ਬਾਕੀ ਉਹ ਹੋ ਉਹਰੇ ਹੋਰ ਵੀਡੀਓ ਤਾਂ ਬਣਾਣੀ ਹੋਣੀ ਇਸ ਹਿਸਾਬ ਨਾਲ ਜਿਸ ਹਿਸਾਬ ਨਾਲ ਇਕੱਠ ਆ ਸੋ ਆਪਾਂ ਤੁਹਾਨੂੰ ਬਾਅਦ 'ਚ ਹੀ ਮਿਲਦੇ ਹਾਂ ਬਾਕੀ ਕਾਫੀ ਭੀੜ ਆ ਉਹਰੇ ਵਲੌਗ ਬੜਾ ਨਹੀਂ ਮੇਰੇ ਤੋਂ ਬਣਾ ਹੋਇਆ ਅਤੇ ਮੈਂ ਇੱਕ ਆਹ ਚੀਜ਼ 12 ਨੰਬਰ ਦੀ ਲਿਆ ਕਿਉਂਕਿ ਸਲੰਸਰ ਆਪਣਾ ਖੁੱਲਦਾ ਨਹੀਂ ਹੁੰਦਾ ਸੋ ਮੈਨੂੰ ਵਧੀਆ ਲੱਗੀ 50 ਰੁਪਏ ਦੀ ਮੈਂ ਲੈ ਲਈ ਬਾਕੀ ਇੱਕ ਛੋਟੀ ਕਿਰਪਾਨ ਲਈ ਆ ਉਹ ਕਰਦਿਆਂ ਵਾਸਤੇ ਅਤੇ ਹੁਣ ਉਹ ਚੱਲਦੇ ਹਾਂ ਕਿਉਂਕਿ ਬਹੁਤ ਭੀੜ ਆ ਅਤੇ ਬਾਹਲੀ ਅੰਦਰ ਵੀਡੀਓ ਵੀ ਨਹੀਂ ਬਣਾ ਸਕਿਆ ਅੰਦਰ ਕਿਉਂਕਿ ਹੋਰ ਵੀ ਬਹੁਤ ਪਬਲਿਕ ਆ ਉੱਥੇ ਬਣਾਉਣ ਨੂੰ ਕਈ ਵਾਰ ਲੋਕਾਂ ਨਹੀਂ ਪਸੰਦ ਹੁੰਦੀ ਅਤੇ ਉੱਥੇ ਬਾਕੀ ਬਹੁਤ ਭੀੜ ਆ ਅਤੇ ਹੁਣ ਚੱਲਦੇ ਹਾਂ ਮੋਟਰ ਨਾਲ ਚੱਲੀਏ ਰੈਡੀ ਆ ਸਾਰੇ ਚੱਲੀਏ ਚੱਲੀਏ ਚਲੋ ਚੱਲੀਏ ਹੁਣ ਕਰ ਚਲੋ ਚੱਲਦੇ ਹਾਂ ਪਾਰਕਿੰਗ 'ਚ ਬਾਕੀ ਸਾਡੇ ਨਾਲ ਦੇ ਬੰਦੇ ਹੋਰ ਕਿਸੇ ਨਾਲ ਨਹੀਂ ਪਤਾ ਕਿਸ ਕਿਤੇ ਅਸੀਂ ਬਸ ਇਕੱਲੇ ਹੀ ਚਾਰੇ ਜਿੰਨੇ ਕ ਆ ਗਏ ਬਸ ਇੰਨੇ ਕ ਬਾਕੀ ਕੋਈ ਪਤਾ ਕਿੱਥੇ ਖੋ ਗਿਆ ਉਹ ਚਾਹੇ ਅਲੱਗ ਅਲੱਗ ਆ ਜਾਂਦਾ ਕੋਈ ਫਰਕ ਹੀ ਨਹੀਂ ਪਿਆ ਸਾਨੂੰ ਤੇ ਲਓ ਜੀ ਅਸੀਂ ਤਾਂ ਪਾਰਕਿੰਗ 'ਚ ਪਹੁੰਚ ਚੁੱਕੇ ਹਾਂ ਮੇਰੇ ਲੜਨ ਨੂੰ ਕੀ ਹੋ ਗਿਆ ਥੋੜ੍ਹਾ ਜਿਹਾ ਤੇ ਪਾਰਕਿੰਗ ਅਸੀਂ ਪਹੁੰਚ ਚੁੱਕੇ ਹਾਂ ਆਹ ਦੇਖੋ ਬਲੈਕੀ ਹੁਣ ਸਾਰੇ ਕਿਵੇਂ ਬੈਠੇ ਨੇ ਜਿਵੇਂ ਥੱਕੇ ਨਾ ਚੁੱਪੂ ਦੇਖ ਲਓ ਇਹਦਾ ਬੋਲਦੀ ਬੰਦ ਹੋਈ ਬਈਆ ਤੇ ਬਾਕੀ ਹੁਣ ਚੱਲੀਏ ਫਿਰ ਆਪਾਂ ਬਾਕੀ ਤਾਂ ਆਪਦੇ ਆਪ ਆਈ ਜਾਣਗੇ ਕਿਉਂਕਿ ਉਹ ਨਾ ਹੋਰ ਪਾਸੇ ਨੇ ਅਸੀਂ ਹੋਰ ਪਾਸੇ ਆ ਸੋ ਅਸੀਂ ਤਾਂ ਹੁਣ ਤਿਆਰ ਸ਼ਿਆਰ ਹੋ ਗਏ ਚਲੋ ਨਿਕਲੀਏ ਨਾਲੇ ਭਜਾਉਣਾ ਨੀਗਾ ਚੁੱਪੂ ਪਿਛਲੀ ਵਾਰੇ ਆਇਆ 80-80 90-90 ਉਹ ਰਿਹਾ ਟੁੱਟੀ ਸੜਕਾਂ ਤੇ ਵੀ ਬਸ ਤਾਂ ਹੁਣ ਰੱਬ ਦਾ ਹੀ ਨਾਮ ਆ ਜਾ ਹੁਣ ਮੈਂ ਭਜਾਇਆ ਚਲੋ ਫਿਰ ਇਹਨੂੰ ਕੱਢੀਏ ਆ ਫੜੀ ਮੋਬਾਈਲ ਚਲੋ ਏ ਬੈਠੇ ਹੋ ਉਹਦੇ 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 ਕੁਛ ਨਹੀਂ ਟੁੱਟਿਆ ਕੁਛ ਨਹੀਂ ਹੋਇਆ ਕੁਛ ਨਹੀਂ ਹੋਇਆ ਕੁਛ ਨਹੀਂ ਹੋਇਆ ਜਾਂ ਤਾਂ ਦੂਏ ਲੋਟੇ ਪੈਕ ਕਰ ਲੈਂਦਾ ਚੱਜ ਕੀ ਕਰਦਾ ਇਹ ਦੇਖਦੇ ਝੰਡੇ ਅੱਗ ਲੋਕਲ ਦਾ ਹੈ ਹੀ ਨਹੀਂ ਚੁੱਪ ਉਹਨੂੰ ਹੁਣ ਮੈਂ ਚੱਕਾ ਹਾਂ ਮੇਰੇ ਵੀਡੀਓ ਬਣਾਉਣਾ ਭਾਈ ਹੈਲਪ ਕਰੋ ਯਾਰ ਉਹਦੀ ਕਹਿਣਾ ਉਹ ਗਾਜ਼ੀਆਬਾਦ ਤੋਂ ਫੋਨ ਆਇਆ ਲਾਓ ਇਹਦੇ ਵੀ ਜ਼ੋਰ ਜਵਾਨੀ ਦਾ ਲਾਓ ਬਾਈ ਪੱਖੀਆਂ ਚੜਾ ਦੀਆਂ ਜੀ ਆਈ ਆਉਣ ਦੇ ਹੁਣ ਓਏ ਆ ਮੋਟਰਸਾਈਕਲ ਸਾਈਡ ਤੇ ਕਰ ਦੋ ਕਿਤੇ ਕਿਤੇ ਨੇ ਦੋ ਸਪਲੈਂਡਰ ਹਾਂ ਬਾ ਤੂੰ ਕੱਢ ਆਪਦੇ ਵਾਲਾ ਬਾਈ ਖਿੱਚੋ ਜ਼ੋਰ ਲਾ ਕੇ ਯੈਸ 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 ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ ਹਾਏ ਹਾਏ ਓਏ ਗੋਹਾ ਕੱਟ ਦਾ ਕੇਕ ਬ੍ਰੋ ਕੱਟ ਦਾ ਕੇਕ ਹਾਏ ਹਾਏ ਨਿਰਈ ਕੁਮਾਰੇ ਗੁੱਡੀਆਂ ਹਾਏ ਹਾਏ ਆ ਕਰਦਾ ਟਾਇਰ ਕਿਹੜੇ ਟਾਇਰ ਲਿਪੜ ਕੇ ਗੱਡੀ ਦੇ ਮੂਰੇ ਨੂੰ ਜਾਣ ਦੇ ਬਹਿ ਕੇ ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ ਦੇਖ ਠੋਕਤਾ ਔਖਾ ਹੀ ਆ ਬਾਈ ਹੈਵੀ ਚੀਜ਼ਾਂ ਦਾ ਤਾਂ ਆਰੇ ਮੂਰੋ ਵੀ ਹਾਏ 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 ਮੈਨੂੰ ਲਾਉਣਾ ਬਹੁਤ ਧੱਕਾ ਲੱਗਦਾ ਉਹ ਤੇਰੀ ਫਿਰ ਮਿਲੂਗਾ ਜੇ ਬਾਈ ਚਾਂਸ ਖੋ ਜਾਵੇ ਦਿੱਤੇ ਨਹੀਂ ਸੀ ਪਹਿਲੇ ਇਹਨਾਂ ਨੇ ਅੱਜ ਉਹ ਦੇਖ ਲਓ ਨਿਸਰਿਆ ਹੋਇਆ
ਚੱਲ ਚੱਲੀਏ ਪਰ ਮਾੜੇ ਮਾੜੇ ਮੂਰੇ ਨੂੰ ਕਰ ਗਾ ਸਾਨੂੰ ਕਰ ਜਦ ਦੀ ਵੀਡੀਓ ਬਣੀ ਜਾਂਦੀ ਆ ਹਾਂ ਚੱਜ ਦੀ ਵੀਡੀਓ ਓਏ ਫਿਰ ਚੱਜ ਦੀ ਬਣਾਈ ਜਾ ਤੂੰ ਸੋਈ ਖੜਾ ਸੀ ਉੱਥੇ ਠੀਕ ਆ ਬੰਦ ਕਰ ਦਈਏ ਉਹ ਦੇਖਿਆ ਸੀ ਓਏ ਤੇ ਲੋ ਜੀ ਰੋਸ਼ ਨਿਕਲ ਗਿਆ ਤੇ ਨਾ ਸਾਡਾ ਬੁਲਟ ਮਨਾ ਰੂੜੀ ਤੇ ਖੜਾ ਸੀ ਜੋ ਕੱਢਿਆ ਇੱਕ ਤਾਂ ਉਹ ਦੀਗਾ ਗ੍ਰਿਪ ਵਾਲੀ ਆ ਟਾਇਰ ਦੀ ਉਹ ਸਾਰੇ ਮਿੱਟੀ ਗੋਹਾ ਪੱਟਦਾ ਮਾਰਨਾ ਪਊ ਇਹ ਹੁਣ ਜਮੀ ਖਰਾਬ ਹੋਈ ਹੁਣ ਧੋਣਾ ਪਊ ਘਰੇ ਜਾ ਕੇ ਚੰਗੀ ਤਰ੍ਹਾਂ ਜਾਂ ਧਵਾਉਣਾ ਪਊ ਬਸ ਬਸ ਆ ਦੇਖੋ ਚੁੱਪੂ ਰੋਣ ਵਾਲਾ ਹੋਇਆ ਫਿਰ ਲੋੜ ਪਿਆ ਪਿਆ ਦਿਮਾਗ ਤੇ ਫੁੱਲ ਰੋ ਪਿਆ ਦੇਖੋ ਇਹਦੀ ਕੋਈ ਗਲਤੀ ਨਹੀਂ ਹੈ ਵੈਸੇ ਇਹਦੀ ਗਲਤੀ ਹੈ ਗਲਤ ਰਾਹ ਲੈ ਗਿਆ ਤੁਹਾਨੂੰ ਬਾਕੀ ਜਿਹੜੇ ਵਿਛੜੇ ਹੋਏ ਨੇ ਉਹ ਹਾਲੇ ਤੱਕ ਸਾਨੂੰ ਲੱਭੇ ਨਹੀਂ ਹੈਗੇ ਤੇ ਮੋਟਰਸਾਈਕਲ ਮੁੰਡੇ ਦਾ ਤੇ ਉਹ ਮੁੰਡਾ ਉੱਥੇ ਫਿਰਦਾ ਹੁਣ ਇਹਨੂੰ ਟੈਨਸ਼ਨ ਵੀ ਵਾਪਸ ਜਾ ਕੇ ਉਹਨੂੰ ਲੈ ਕੇ ਆਈਏ ਕਿਸੇ ਜਾਈਏ ਆਪੇ ਆਈ ਜਾਊ ਹੁਣ ਵਿਚਾਰਾ ਰੋਣ ਵਾਲਾ ਪੈਦਾ ਸੀ ਦੇਖ ਮੂੰਹ ਭਰੇ ਫਤਿਹਗੜ੍ਹ ਸਾਹਿਬ ਆਏ ਤਾਂ ਤੇ ਕਿਆ ਹੈਂਡਲ ਦੇਖਿਆ ਆਹ ਦੇਖੋ ਪੁੱਠੇ ਗਿਰਣ ਹਰ ਹੈ ਰੀਸਟੋਰ ਕਰਾਇਆ ਜਮੀ ਨਵਾਂ ਪਿਆ ਤੇ ਹੈਂਡਲ ਦੇਖੋ ਕਿਵੇਂ ਡਬਲਯੂ ਨਹੀਂ ਇਹ ਹੈਂਡਲ ਹੈਗਾ ਉੱਤੇ ਨੂੰ ਆ ਇਹ ਐ ਨੀਵਾਂ ਕਰਕੇ ਗਲੀਆਂ ਕੱਢੀਆਂ ਹੋਈਆਂ ਨਹੀਂ ਸ਼ੇਪ ਚੇਂਜ ਕਰੀ ਹੋਈ ਹੋਰ ਕੁਛ ਲਾਦਾ ਨਾ ਬਾਕੀ ਹੁਣ ਬੁਲਟ ਦੇਖੋ ਜਮੀ ਨਵਾਂ ਆਇਆ ਲਸ਼ਕਾ ਮਾਰਦਾ ਸਾਰਾ ਲੱਗਦਾ ਉਹ ਚਲੋ ਚਲੋ ਚੱਲੀਏ ਫਿਰ ਚੱਲੀਏ ਬਸ ਉਹ ਠੀਕ ਆ ਮੇਰਾ ਵੀ ਰੋਈ ਨਾ ਬੈਠਾ ਸੀ ਬਾਕੀ ਸਾਰੇ ਮੁੜ ਕੇ ਕਹਿੰਦੇ ਉਹਨਾਂ ਨੂੰ ਲੈਣ ਚਲੇ ਗਏ ਨੇ ਤੇ ਹੁਣ ਸਾਡਾ ਦੇਖਦੇ ਅਸੀਂ ਘਰ ਨੂੰ ਚੱਲਦੇ ਆਹ ਦੇਖੋ ਬਾਈ ਨੇ ਉਹ ਬਫਿੰਗ ਵਾਲੀ ਹੋਣੀ ਹੈ ਲਿਕੁਇਡ ਬਫਿੰਗ ਕਰਕੇ ਉੱਤੇ ਜਿਹੜੇ ਬਫਿੰਗ ਪੈਡ ਫੇਰਦਾ ਦੇਖੋ ਟੈਂਕੀ ਦਾ ਵੀ ਸੱਤਾ ਨਾਸ ਮਾਰਦਾ ਇਹ ਜਦ ਤੈਨੂੰ ਪੂਰੀ ਨੌਲੇਜ ਨਹੀਂ ਸੀ 15 ਦਿਨ ਪੜ ਕੇ ਉਹ ਜਦ ਤੈਨੂੰ ਨੌਲੇਜ ਨਹੀਂ ਸੀ ਤੂੰ ਆ ਕੀ ਕਰਾਇਆ ਫਿਰ ਹੈ ਕੀ ਮੈਂ ਤੈਨੂੰ ਇੱਧਰ ਪੁਲਿਸ ਕਰਨ ਕਹੇ ਮੈਨੂੰ ਕਿ ਓਏ ਇਹਨੇ ਦੇਖਿਆ ਦੁੱਖਿਆ ਨਹੀਂ ਇਹਨੇ ਬਾਅਦ ਚ ਦੱਸਿਆ ਕਿ ਆ ਇੱਕ ਗਲਤੀ ਹੋ ਗਈ ਕੀ ਗਰੰਟ ਨਾ ਫੇਰਦਾ ਫਿਰ ਬਫਿੰਗ ਪੈਡ ਲਾ ਕੇ ਫੇਰਦਾ ਦੇਖੋ ਬੱਲੇ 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 ਤਾਂ ਜਮੀਂ ਦੂਜਾ ਪੈਡ ਹੁੰਦਾ ਸ਼ਾਇਦ ਤੇ ਫੇਰਨ ਵਾਲਾ ਚਲੋ ਕੋਈ ਗੱਲ ਨਹੀਂ ਹੁਣ ਤਾਂ ਹੁਣ ਤਾਂ ਰੀਪੇਂਟ ਹੋਊ ਰੀਪੇਂਟ ਹੋਊ ਟੈਂਕੀ ਦੀ ਤਾਂ ਕੀ ਲੋੜ ਆ ਰੀਪੇਂਟ ਹੋ ਜਾਊ ਮਾੜੀ ਜਿਹੀ ਹੋ ਲਵਾ ਬਸ ਠੀਕ ਆ ਕੋਈ ਚੱਕਰ ਨਹੀਂ ਹੁਣ ਅਸੀਂ ਜੀ ਟੀ ਪੀ ਖੜੇ ਹਾਂ ਖੰਨੇ ਦੇਖਦੇ ਹਾਂ ਕੁਛ ਸਲਾਹ ਬਣਾਉਂਦੇ ਹਾਂ ਫਿਰ ਚੱਲਦੇ ਹਾਂ ਜਦੋਂ ਅਸੀਂ ਖੜੇ ਸੀ ਹਾਂ ਮੈਨੂੰ ਪਰ ਕੋਟ ਨੀ ਲੈਣਾ ਕੋਈ ਤੇ ਬਾਕੀ ਹੁਣ ਹੋ ਗਈ ਹਨੇਰਾ ਸੀ ਪਿੰਡ ਵਾਲੀ ਸਭਾ ਤੇ ਵੀ ਇੱਥੇ ਜਾ ਕੇ ਮਾੜਾ ਮੋਟਾ ਪ੍ਰਸ਼ਾਦਾ ਛਕਿਆ ਹੁੰਦਾ ਤੇ ਹੁਣ ਬਸ ਅੱਜ ਵੈਸੇ ਬਾਹਲਾ ਵਲੋਗ ਤਾਂ ਨਹੀਂ ਬਣਿਆ ਕਿਉਂਕਿ ਭੀੜ ਬਹੁਤ ਸੀਗੀ ਅਤੇ ਉੱਥੇ ਬਾਹਲੇ ਵਲੋਗ ਬਣਾ ਵੀ ਨਹੀਂ ਸਕਦਾ ਤਾਂ ਕਰਕੇ ਫਿਰ ਮੈਂ ਜਿੰਨਾ ਕੁ ਬਣਿਆ ਉਦੋਂ ਤੱਕ ਬਣਾਇਆ ਅਤੇ ਅੱਜ ਵਲੋਗ ਪੂਰੀ ਖਤਮ ਕਰਦੇ ਹਾਂ ਜੇ ਵਲੋਗ ਵਧੀਆ ਲੱਗਦਾ ਲਾਈਕ ਸ਼ੇਅਰ ਸਬਸਕ੍ਰਾਈਬ ਕਮੈਂਟ ਕਰ ਦਿਓ ਅਤੇ ਮੇਰੇ ਦੋਸਤ ਨੂੰ ਵਲੋਗ 'ਚ ਤਾਂ ਤੱਕ ਲੋਕ ਬਟਾਟਾ